राग मलार संत महला पंजवां एक ओंकार सतगुर प्रसाद प्रीतम प्रेम भगत के दाते अपने जन संग राते जन संग राते दिन सराते एक निमख मनो ना विसरे गोपाल गुण निद सदा संगे सर्व गुण जगदीश रे मन मोली ना चरण संगे नाम रस जन माते नानक प्रीतम कृपाल सदूं किने कोट मदे जाते प्रीतम तेरी गत अगम अपारे महापतत तुम तारे पतत पावन भगत वचल कृपा सिंध स्वामिया संत संगे भजन संगे रौ सदा अंतर जामिया कोट जन्म परमंत जोनी ते नाम सिमरत तारे नानक दर्श प्यास हर जियो आप ले हो समारे हर चरण कमल मन लीना प्रभ जल जन तेरे मीना जल मीन प्रभ जियो एक तू है पिन आन ना जानी है गह पूजा ले वो नाम देवो तो प्रसादी मानी है पज साध संगे एक रंगे कृपाल गोविंद दीना नाथ नीच शरणाए नानक कर मया अपना कीना आपस को आप मिलाया परम भंजन हर राया आचरज स्वामी अंतर जामी मिले गुण निद प्यारिया महामंगल सूख उपजे गोविंद गुण नित सारिया मिल संग सोहे देख मोहे पुरब लिखिया पाया बिनवंत नानक शरण तिनकी जिन्नी हर हर त्याया बिनवंत नानक शरण तिनकी जिन्नी हर हर त्याया वाहेगुरु वाहेगुरु गुरु दी परम प्यारी साध संग जीओ आप जी ने बड़ी श्रद्धा भावना ते प्यार दे नाल साहिब श्री गुरु ग्रंथ साहब महाराज जी दी हजूरी दे विच बैठ के अपने सरवणा द्वारा ए गुरबाणी नू सरवण कीता। गुरबाणी हमेशा ही सानू परमात्मा दे मार्ग दा रस्ता शुद्ध रस्ता जेड़ा सच्चा रस्ता है सीधा रस्ता है वो दसदी है। ते इस शब्द दे विच भी गुरु साहब ने सानू ये समझाया भाई कि किस तरह दे नाल असी परम पिता परमात्मा नू प्राप्त कर सकते। ए राग मलार शंत महला पंजवां ए जो शब्द आप जी ने सरवण कीता है ए मलार राग दे विच शंत रूप दे विच पंचम पातशाह साहिब श्री गुरु अर्जन देव जी का उच्चारण किया होया। साहिब श्री गुरु ग्रंथ साहब महाराज जी के 1200
78 अंग दे उपर ए शब्द सुभाए मान है। और गुरु साहब सानू बख्शिश करते हैं भाई ये जो शब्द है ये गुरु परम पिता परमात्मा सतगुरु का एक ओंकार का जो सारी सृष्टि का करता है जो सारी सृष्टि के समाया होया है उस परम पिता परमात्मा का यह प्रसाद है। भाव ये जो बाणी असी रच रहे हैं गुरु साहब कह रहे हैं ये परमात्मा वालों आई हुई है बख्शिश सानू ते असी तुहानू बोल के ये समझा रहे हैं भाई इस तरह का मार्ग जिहड़ा है वह परमात्मा की प्राप्ति का मार्ग है। तो आओ आप विचार करिए शब्द विच गुरु साहब की बख्शिश करते हैं। प्रीतम प्रेम भगत के दाते अपने जन संग राते। प्रीतम प्रीतम कहते हैं किसी प्यारे नूं और सारे संसार का प्यारा जिहड़ा है वह परम पिता परमात्मा है। इस करके प्रीतम असी परमात्मा नूं कहने आ अकाल पुरख नूं कहने आ वाहिगुरु नूं कहने ते गुरु साहब कहिंदे आ भी ओ प्रीतम जिहड़ा है ना साडा ओ प्रेम भगत के दाते ओ अकाल पुरख अंतरजामी वाहिगुरु जिहड़ा ना ओ प्यार दी भगती प्रेमा भगती दा दान देने वाला है अपने गुरमुख प्यारे नूं अपने सेवक नूं प्रेम द्वारा अपनी भगती बख्शदा है दान करदा है। गुरु साहब कहिंदे अपने जन संग राते ते जेड़ा गुरमुख प्यारा गुरु का सेवक गुरु का भगत जेड़ा परमात्मा की शरण होके परमात्मा की भगती करता है ना ते उस जे सेवक दे कार्ज भी जेड़े आ ओ आप ही ओदे नाल रह के सेवक दे संग रह के उस दे नाल कम करते आ उस तो भगती करवाउंदे आ मतलब उस दे नाल रते हुए हुंदे आ भाव जन ते परमात्मा भगत अते वाहिगुरु गुरसिख अते वाहिगुरु जिहड़ा है वह आपस विच दी रंगे हुंदे आ ते इस तरह दे नाल वह परम पिता परमात्मा आप ही भगती करवाउंदे आ उस अपने प्यारे तो। अगे गुरु साहब कहिंदे आ जन संग राते दिन सराते एक नेमक मनो ना विसरै। वाहिगुरु वाहिगुरु गुरु साहब कहिंदे आ भी अपने सेवक दे संग ओ परम पिता परमात्मा जिहड़ा ओ रत्या हुंदा है रंगिया हुंदा है परम पिता परमात्मा अपने सेवक दे अंदर हिरदे दे विच विराजमान हुंदा है ते गुरु साहब कहिंदे आ ओ दिन रात ही सदा अपने सेवक दे संग रहिंदा है। गुरु साहब कहिंदे आ नेमक मनो ना विसरै एक नेमक पल नेमक कहिंदे आ अख चमकन दे एक पलक अख चमकी जावे ते उहनूं कहिंदे आ नेमक ते गुरु साहब कहिंदे आ भी ए इन्ना समा भी जिहड़ा अपने प्यारे तो विसरदा नहीं है हमेशा दिन रात 24 घंटे अपने गुरमुख प्यारे दे हिरदे दे विच उस दे नाल अंग संग रहिंदा है। गुरु साहब सानू बख्शिश करदे है गुर मेरे संग सदा है नाले सिमर सिमर तिस सदा समाले। तो इस तरह ही गुरु साहब कहिंदे आ भाई सानू गुरमुख प्यारे दे ओ परम पिता परमात्मा हमेशा अंग संग हुंदा है पर हुंदा उस दे ही है जेड़ा गुरु दी शरण हो जांदा है। जे कोई मनमुख बंदा है ते उस दे ओह अंग संग नहीं रहिंदा मनमुख बंदा अपनी मन दी मर्जी करदा है पर गुरमुख जेड़ा है ओह परमात्मा दी शरण दे विच हुंदा और गुरमुख दे नाल परम पिता परमात्मा जेड़ा ओह अंग संग हुंदा है और उस नूं भगती भी ओह आप ही दान दिंदा है और आप ही उस तो भगती करवाउंदा है अपने भेद जिहड़े है वह आप ही दस दिंदा है। तो साध संगत जी अगे बख्शिश करदे आ गुरु साहब गोपाल गुण निद सदा संगे सर्ब गुण जगदीश रै। ओ गोपाल गोपाल भी परम पिता परमात्मा का नाम है भाव गोपाल का अर्थ है जो धरती नूं पालदा है ते धरती नूं पालन वाला सिर्फ परम पिता परमात्मा अकाल पुरख अंतरजामी एक ही है। ते गुरु साहब कहिंदे आ भी ओ गुण निध गुणा दा खजाना है गोपाल परमात्मा ओदे गुणा दा कोई अथाह नहीं है सब गुण जेड़े उस परम पिता परमात्मा दे आ। गुरु साहब सानू बख्शी करदे आ सब गुण तेरे जपजी साहिब दे विच सब गुण तेरे मैं नाही कोई बिन गुण कीते भगत ना होए। ते फिर गुरु साहब इत्थे कहिंदे आ भी अपने भगत नूं
गुण भी जेड़ा है ना वो परम पिता परमात्मा ही बख्शिश करता है भगती का। इस तरह के नाल जेड़ा है ना वो परमात्मा जेड़ा है अपने प्यारे नूं गुणा का खजाना बना देता है। और ये सारे गुण जेड़े है गुरु साहब कहते हैं सर्व गुण जगदीशरे, सारे गुण जिन्हें भी है ना किसी मनुख नूं इस संसार दे विच मिलते हैं या गुरमुख प्यारे नूं मिलते हैं ये सारे गुण उस परम पिता परमात्मा दे है। और परम पिता परमात्मा जथा योग जैसी कोई शक्ति होंदी है किसी की जिहो जिहा मनुख जिहो जिहा कोई कर्म करता है ओह जे गुण उस नूं बख्शदा है। सारे गुण परम पिता परमात्मा दे है। गुरु साहब कहिंदे है मन मोह लीना चरण संगे नाम रस जन माते। ते इस तरह दे नाल गुरमुख प्यारे दा मन जेड़ा है ना ओ परमात्मा दे चरणां दे नाल लीन हो जाता है मोह दे विच परमात्मा दे प्यार दे विच परमात्मा उस नूं मोह लैंदा है। ते इस तरह दे नाल वाहिगुरु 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 उस परमपिता परमात्मा दा नाम सिमरन होया ओ गुरमुख प्यारा जेड़ा है ना ਉਹ ਪਰਮਾਤਮਾ ਦੇ ਚਰਨਾਂ ਦੇ ਸੰਗ ਜੁੜ ਕੇ ਰਸ ਮਾਣਦਾ ਹੋਇਆ ਉਹ ਜਨ ਜਿਹੜਾ ਹੈ ਆਪਣਾ ਜੀਵਨ ਬਿਤਾਉਂਦਾ ਰਹਿੰਦਾ ਹੈ। ਇਸ ਤਰ੍ਹਾਂ ਦੇ ਨਾਲ ਉਹ ਜਨ ਜਿਹੜਾ ਹੈ ਪਰਮਾਤਮਾ ਦੇ ਚਰਨਾਂ ਦਾ ਰਸ ਮਾਣਦਾ ਹੈ। ਗੁਰੂ ਸਾਹਿਬ ਅੱਗੇ ਕਹਿੰਦੇ ਆ ਨਾਨਕ ਪ੍ਰੀਤਮ ਕਿਰਪਾਲ ਸਤਹੂ ਕਿਨੈ ਕੋਟ ਮਦੇ ਜਾਤੇ। ਤੇ ਗੁਰੂ ਸਾਹਿਬ ਕਹਿੰਦੇ ਆ ਵੀ ਉਹ ਪਰਮ ਪਿਤਾ ਪਰਮਾਤਮਾ ਨਾਨਕ ਪ੍ਰੀਤਮ ਕਿਰਪਾਲ ਸਦਹੂ, ਉਹ ਪ੍ਰੀਤਮ ਜਿਹੜਾ ਪਰਮਾਤਮਾ ਜਿਹੜਾ ਨਾ ਉਹ ਸਦਾ ਹੀ ਕਿਰਪਾਲ ਹੈ ਸੰਸਾਰ ਦੇ ਉੱਤੇ। ਪਰ ਕਿਰਪਾ ਉਹੀ ਲੋਕ ਪ੍ਰਾਪਤ ਕਰਦੇ ਆ ਜਿਨ੍ਹਾਂ ਦੀ ਭਾਵਨਾ ਗੁਰੂ ਦੀ ਸ਼ਰਨਾਗਤ ਹੋ ਜਾਂਦੀ ਹੈ, ਜਿਹੜੇ ਗੁਰੂ ਦੇ ਸ਼ਰਨ ਹੋ ਜਾਂਦੇ ਆ, ਜਿਹੜੇ ਆਪਣੇ ਆਪ ਨੂੰ ਗੁਰੂ ਦਾ ਓਟ ਆਸਰਾ ਲੈ ਕੇ ਆਪਣੇ ਆਪ ਨੂੰ ਗੁਰੂ ਦੇ ਚਰਨਾਂ ਦੇ ਨਾਲ ਜੋੜ ਦਿੰਦੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਵੀ ਉਹ ਸਦਾ ਹੀ ਸੰਸਾਰ ਦੇ ਉੱਤੇ ਕਿਰਪਾਲੂ ਹੈ। ਪਰ ਗੁਰੂ ਸਾਹਿਬ ਕਹਿੰਦੇ ਆ ਕਿਨੇ ਕੋਟ ਮਦੇ ਜਾਤੇ, ਪਰ ਕਿਰਪਾਲ ਤਾਂ ਉਸ ਪਰਮ ਪਿਤਾ ਪਰਮਾਤਮਾ ਦੀ ਜਿਹੜੀ ਆ ਉਹ ਕੋਈ ਵਿਰਲਾ ਹੀ ਕਰੋੜਾਂ ਦੇ ਵਿੱਚੋਂ ਕੋਈ, ਕਿਨੇ ਕੋਟ ਮਦੇ, ਕੋਟ ਮਦੇ ਕਰੋੜਾਂ ਦੇ ਵਿੱਚੋਂ ਕੋਈ ਵਿਰਲਾ ਜਿਹੜਾ ਹੈ ਉਹ ਇਸ ਰਸ ਨੂੰ ਇਸ ਕਿਰਪਾ ਨੂੰ ਜਾਣਦਾ ਹੈ, ਇਸ ਕਿਰਪਾ ਨੂੰ ਪ੍ਰਾਪਤ ਕਰਦਾ। ਤੋ ਗੁਰੂ ਸਾਹਿਬ ਇਸ ਕਰਕੇ ਸਾਨੂੰ ਇਹ ਬਖਸ਼ਿਸ਼ ਕਰਦੇ ਆ ਭਾਈ ਕਿ ਉਹ ਪਰਮਪਿਤਾ ਪਰਮਾਤਮਾ ਤਾਂ ਸਾਰੇ ਸੰਸਾਰ ਦਾ ਹੀ ਪਿਆਰਾ ਹੈ, ਸਾਰੇ ਸੰਸਾਰ ਤੇ ਹੀ ਦਿਆਲੂ ਹੈ, ਸਾਰੇ ਸੰਸਾਰ ਤੇ ਹੀ ਕਿਰਪਾ ਕਰਦਾ ਹੈ। ਪਰ ਬਖਸ਼ਿਸ਼ ਜਿਹੜੀ ਆ ਹਰ ਕੋਈ ਬੰਦਾ ਪ੍ਰਾਪਤ ਨਹੀਂ ਕਰਦਾ, ਬਖਸ਼ਿਸ਼ ਉਹੀ ਬੰਦਾ ਪ੍ਰਾਪਤ ਕਰਦਾ ਜਿਹੜਾ ਉਸਦੀ ਸ਼ਰਨ ਹੁੰਦਾ, ਜਿਹੜਾ ਉਸਦੇ ਚਰਨਾਂ ਦੇ ਨਾਲ ਪਿਆਰ ਕਰਦਾ, ਜਿਹੜਾ ਉਸਦਾ ਸ਼ਰਨਾਗਤ ਹੋ ਕੇ ਉਸ ਨੂੰ ਆਪਣੇ ਧਿਆਨ ਦੇ ਵਿੱਚ ਲੈ ਆਉਂਦਾ। ਹੁਣ ਅੱਗੇ ਗੁਰੂ ਸਾਹਿਬ ਕਹਿੰਦੇ ਆ ਪ੍ਰੀਤਮ ਤੇਰੀ ਗੱਤ ਅਗੰਮ ਅਪਾਰੇ। ਪ੍ਰੀਤਮ ਤੇਰੀ ਗੱਤ, ਗੱਤ ਕਹਿੰਦੇ ਆ ਕਲਿਆਣ ਕਰਨ ਨੂੰ, ਉਪਕਾਰ ਕਰਨ ਨੂੰ, ਕਿਸੇ ਦਾ ਭਲਾ ਕਰਨ ਵਾਂਗ, ਕਿਸੇ ਦਾ ਭਲਾ ਕਰਨਾ ਹੋਵੇ ਤੇ ਉਹਨੂੰ ਕਹਿੰਦੇ ਆ ਇਹਦੀ ਗੱਤ ਹੋ ਗਈ। ਤੇ ਗੁਰੂ ਸਾਹਿਬ ਕਹਿੰਦੇ ਆ ਵੀ ਹੇ ਪਰਮ ਪਿਤਾ ਪਰਮਾਤਮਾ ਜਿਹੜੀ ਤੇਰੀ ਕਲਿਆਣ ਕਰਨ ਦੀ ਸ਼ਕਤੀ ਹੈ ਨਾ ਉਹ ਅਗੰਮ ਹੈ, ਅਪਾਰ ਹੈ, ਭਾਵ ਕੋਈ ਜਾਣ ਨਹੀਂ ਸਕਦਾ, ਕੋਈ ਉਸਦਾ ਪਾਰ ਨਹੀਂ ਪਾ ਸਕਦਾ, ਉਹ ਅਪਾਰ ਹੈ, ਇੰਨੀ ਹੈ ਕਿ ਉਸਨੂੰ ਕੋਈ ਜਾਣ ਨਹੀਂ ਸਕਦਾ, ਕੋਈ ਉਸਦਾ ਪਾਰ ਨਹੀਂ ਪਾ ਸਕਦਾ। ਤੂੰ ਇਹਨਾਂ ਸੰਸਾਰ ਦਾ ਉਪਕਾਰ ਕਰਦਾ, ਇਹਨਾਂ ਸੰਸਾਰ ਦਾ ਭਲਾ ਕਰਦਾ। ਤੇ ਹੁਣ ਗੁਰੂ ਸਾਹਿਬ ਅੱਗੇ ਬਖਸ਼ਿਸ਼ ਕਰਦੇ ਆ ਮਹਾਂਪਤਿਤ ਤੁਮ ਤਾਰੇ। ਮਹਾਂਪਤਿਤ ਕਹਿੰਦੇ ਆ ਵੀ ਜਿਹੜਾ ਬੰਦਾ ਜਨਮਾਂ ਜਨਮਾਂ ਦੇ ਪਾਪ ਕਰਦਾ ਹੋਇਆ, ਅਨੇਕਾਂ ਪਾਪ ਕੀਤੇ ਹੋਏ ਆ ਆਪਣੇ ਪੂਰਵਲੇ ਜਨਮਾਂ ਦੇ ਵਿੱਚ ਵੀ, ਇਸ ਜਨਮ 'ਚ ਵੀ ਪਾਪ ਕਰੀ ਜਾਂਦਾ ਹੈ, ਜਿਸ ਤਰ੍ਹਾਂ ਠੱਗਣ ਸੱਜਣ ਠੱਗ ਵਰਗੇ, ਕੌਟੇ ਰਾਕਸ਼ ਵਰਗੇ, ਐਸੇ ਮਹਾਂਪਤਿਤ ਪਾਪੀ ਜਿਹੜੇ ਸੀ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਤਾਰੇ। ਅਤੇ ਉਹ ਗੁਰੂ ਸਾਹਿਬ ਹੁਣ ਪੰਚਮ ਪਾਤਸ਼ਾਹ ਜੀ ਸਾਨੂੰ ਇਹੀ ਬਖਸ਼ਿਸ਼ ਕਰਦੇ ਕਿ ਉਸ ਪਰਮ ਪਿਤਾ ਪਰਮਾਤਮਾ ਦੀ ਇਹ ਸ਼ਕਤੀ ਹੈ, ਇਹ ਉਪਕਾਰ ਹੈ ਉਸਦਾ, ਇਹ ਭਲਾ ਹੈ ਸੰਸਾਰ ਦੇ, ਉਹ ਕਿਰਪਾਲੂ ਹੈ, ਦਿਆਲੂ ਹੈ ਸੰਸਾਰ 'ਤੇ, ਕਿ ਉਹ ਮਹਾਂਪਤਿਤ ਬੰਦਿਆਂ ਨੂੰ, ਇੰਨੇ ਮਲੀਨ ਬੰਦੇ ਜਿਹੜੇ ਪਾਪਾਂ ਦੇ ਭਰੇ ਹੋਏ ਹੈ, ਉਹ ਵੀ ਜਿਹੜੇ ਆ ਉਹ ਗੁਰੂ ਦੀ ਕਿਰਪਾ ਦੁਆਰਾ ਜਦੋਂ ਕਿਰਪਾ ਉਸ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ ਤੇ ਉਦੋਂ ਉਹ ਤਰ ਜਾਂਦੇ, ਉਹ ਭਾਵ ਸਾਗਰ ਤੋਂ ਪਾਰ ਹੋ ਜਾਂਦੇ ਹੈ, ਉਹਨਾਂ ਦਾ ਛੁਟਕਾਰਾ ਜਿਹੜਾ ਸੰਸਾਰ ਦੇ ਦੁੱਖਾਂ ਤੋਂ ਹੋ ਜਾਂਦਾ। ਹੁਣ ਅੱਗੇ ਗੁਰੂ ਸਾਹਿਬ ਕਹਿੰਦੇ ਆ ਪਤਿਤ ਪਾਵਣ ਭਗਤ ਵਚਲ ਕਿਰਪਾ ਸਿੰਧ ਸੁਆਮੀਆ। ਉਹ ਪਰਮ ਪਿਤਾ ਪਰਮਾਤਮਾ ਪਤਿਤ ਪਾਵਣ ਹੈ, ਪਤਿਤ ਭਾਵ ਮਲੀਨ ਹੋਏ ਬੰਦਿਆਂ ਨੂੰ ਪਾਵਣ ਕਰਨ ਦੀ ਸ਼ਕਤੀ ਰੱਖਦਾ ਹੈ, ਭਾਵ ਮਲੀਨ ਹੋਏ ਬੰਦਿਆਂ ਨੂੰ ਨਿਰਮਲ ਕਰਨ ਦੀ ਸ਼ਕਤੀ ਰੱਖਦਾ ਹੈ।
ਭਾਵ ਸਾਡਾ ਮਨ ਜਿਹੜਾ ਹੈ ਉਹ ਜਦੋਂ ਮੈਲਾ ਹੁੰਦਾ ਹੈ ਤੇ ਉਦੋਂ ਅਸੀਂ ਉਸ ਪਰਮ ਪਿਤਾ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਹਾਂ ਤੇ ਪਰਮਾਤਮਾ ਦੀ ਕਿਰਪਾ ਦੁਆਰਾ ਸਾਡਾ ਮਨ ਜਿਹੜਾ ਹੈ ਨਾਮ ਦੀ ਸਾਪਣ ਨਾਲ ਧੋਤਾ ਜਾਂਦਾ ਹੈ ਤੇ ਇਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਆ ਵੀ ਉਹ ਪਤਿਤ ਪਾਵਨ ਹੈ ਪਰਮ ਪਿਤਾ ਪਰਮਾਤਮਾ, ਉਹ ਭਗਤ ਵੱਛਲ ਵੀ ਹੈ ਜਿਹੜਾ ਬੰਦਾ ਉਸਦੀ ਭਗਤੀ ਕਰਦਾ, ਜਿਹੜਾ ਪਰਮਾਤਮਾ ਦੀ ਭਗਤੀ ਕਰਦਾ ਉਸਦੀ ਉਹ ਰਕਸ਼ਾ ਵੀ ਕਰਦਾ, ਉਹ ਭਗਤ ਵੱਛਲ ਹੈ ਔਰ ਕਿਰਪਾ ਸਿੰਧ ਸਵਾਮੀਆਂ, ਕਿਰਪਾ ਦਾ ਉਹ ਸਾਗਰ ਹੈ, ਉਹ ਪਰਮ ਪਿਤਾ ਪਰਮਾਤਮਾ ਭਾਵ ਸਵਾਮੀ ਜਿਹੜਾ ਹੈ ਸਾਰੇ ਸੰਸਾਰ ਦਾ ਮਾਲਕ ਜਿਹੜਾ ਹੈ ਉਹ ਕਿਰਪਾ ਦਾ ਸਿੰਧ ਹੈ, ਸਾਗਰ ਹੈ। ਗੁਰੂ ਸਾਹਿਬ ਕਹਿੰਦੇ ਆ ਭਾਈ ਇਸ ਕਰਕੇ ਉਹ ਪਰਮ ਪਿਤਾ ਪਰਮਾਤਮਾ ਦੀਆਂ ਗੁਰੂ ਸਾਹਿਬ ਜਿਹੜੀਆਂ ਨਾ ਸ਼ਕਤੀਆਂ ਜਿਹੜੀਆਂ ਹੈ, ਬਖਸ਼ਾਂ ਜਿਹੜੀਆਂ ਹੈ, ਉਹਨਾਂ ਦਾ ਵਿਖਿਆਨ ਕਰਦੇ ਆ ਕਿ ਉਹ ਪਤਿਤ ਪਾਵਨ ਵੀ ਹੈ, ਉਹ ਭਗਤ ਵੱਛਲ ਵੀ ਹੈ, ਉਹ ਕਿਰਪਾ ਦਾ ਸਿੰਧ ਵੀ ਹੈ, ਕਿਰਪਾ ਦਾ ਸਾਗਰ ਵੀ ਹੈ। ਅੱਗੇ ਗੁਰੂ ਸਾਹਿਬ ਕਹਿੰਦੇ ਆ ਸੰਤ ਸੰਗੇ ਭਾਜਨ ਸੰਗੇ ਰੋ ਸਦਾ ਅੰਤਰ ਜਾਮੀਆਂ। ਹੁਣ ਗੁਰੂ ਸਾਹਿਬ ਕਹਿੰਦੇ ਆ ਵੀ ਇਹ ਭਾਈ ਇਹ ਐਸੀ ਅਵਸਥਾ ਕਿਰਪਾ ਜਿਹੜੀ ਆ ਪਰਮਾਤਮਾ ਦੀ ਪ੍ਰਾਪਤ ਕਿਵੇਂ ਹੋਗੀ ਤੈਨੂੰ? ਗੁਰੂ ਸਾਹਿਬ ਕਹਿੰਦੇ ਆ ਸੰਤਾਂ ਦੇ ਸੰਗ ਬੈਠ ਕੇ ਸੰਗਤ ਕਰ, ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਪਰਮਾਤਮਾ ਦੀਆਂ ਬਖਸ਼ਾਂ ਪ੍ਰਾਪਤ ਕਰ ਲਈਆਂ ਉਹਨਾਂ ਦੇ ਸੰਗ ਬੈਠ ਕੇ ਉਹਨਾਂ ਦੇ ਵਿਚਾਰ ਸੁਣ, ਉਹਨਾਂ ਦੀ ਸਤਸੰਗ ਸੁਣ, ਉਹਨਾਂ ਦੇ ਨਾਲ ਬੈਠ ਕੇ ਉਹਨਾਂ ਦੇ ਜਦੋਂ ਤੂੰ ਬੈਠੇਗਾ ਨਾ ਤੇ ਉਦੋਂ ਨਿਸ਼ੰਗ ਹੋ ਕੇ ਉਸ ਪਰਮ ਪਿਤਾ ਪਰਮਾਤਮਾ ਦਾ ਭਜਨ ਤੂੰ ਵੀ ਕਰਨਾ ਸ਼ੁਰੂ ਕਰ ਦੇਗਾ, ਪਰਮਾਤਮਾ ਦਾ ਸਿਮਰਨ ਤੇਰੇ ਵੀ ਆ ਜਾਏਗਾ। ਸੰਤਾਂ ਦੇ ਸੰਗ ਜਦ ਬੈਠੇਗਾ, ਸਤਸੰਗਤ ਦੇ ਵਿੱਚ ਬੈਠੇਗਾ ਤੇ ਤੂੰ ਵੀ ਭਜਨ ਕਰਨਾ ਸ਼ੁਰੂ ਕਰ ਦੇਗਾ, ਨਿਸ਼ੰਗ ਹੋ ਕੇ, ਨਿਤੜਕ ਹੋ ਕੇ, ਕੋਈ ਫਿਕਰ ਨਹੀਂ ਰੱਖਣਾ, ਕੋਈ ਐਸੀ ਗੱਲ ਨਹੀਂ ਰੱਖਣੀ ਕਿ ਪਤਾ ਨਹੀਂ, ਦੁਬਧਾ ਨਹੀਂ ਰੱਖਣੀ, ਭਰਮ ਨਹੀਂ ਰੱਖਣਾ, ਨਿਸ਼ੰਗ ਹੋ ਜਾ ਤੇ ਸੰਤਾਂ ਦੇ ਸੰਗ ਬੈਠ ਕੇ ਵਾਹਿਗੁਰੂ ਦਾ ਨਾਮ ਸਿਮਰਨ ਕਰ ਭਾਈ। ਤੇ ਫਿਰ ਗੁਰੂ ਸਾਹਿਬ ਕਹਿੰਦੇ ਆ ਰੋਂ ਸਦਾ ਅੰਤਰ ਜਾਮੀਆਂ। ਉਹ ਗੁਰੂ ਸਾਹਿਬ ਕਹਿੰਦੇ ਆ ਰੋਂ ਦਾ ਮਤਲਬ ਹੁੰਦਾ ਕਿ ਸਿਮਰਨ ਕਰਨਾ, ਰੋਣਾ, ਰਾਵਣਾ, ਭਾਵ ਧਿਆਨ ਦੇ ਵਿੱਚ ਬਾਰ ਬਾਰ ਉਸਨੂੰ ਯਾਦ ਕਰਨਾ। ਕਹਿੰਦੇ ਆ ਗੁਰੂ ਸਾਹਿਬ ਕਹਿੰਦੇ ਆ ਵੀ ਉਸ ਅੰਤਰ ਜਾਮੀ ਜਿਹੜਾ ਸਾਡੇ ਅੰਦਰ ਦੇ ਦਿਲਾਂ ਦੀਆਂ ਗੱਲਾਂ ਜਾਣਦਾ ਹੈ, ਉਸ ਅੰਤਰ ਜਾਮੀ ਨੂੰ ਤੂੰ ਸਦਾ ਸਿਮਰ। ਇਸ ਤਰ੍ਹਾਂ ਦੇ ਨਾਲ ਸੰਤਾਂ ਦੇ ਕੋਲ ਬੈਠ ਕੇ, ਸੰਤਾਂ ਦੇ ਸੰਗ ਬੈਠ ਕੇ ਉਸ ਪਰਮ ਪਿਤਾ ਪਰਮਾਤਮਾ ਦਾ ਨਾਮ ਸਿਮਰਨ ਭਾਈ, ਇਸ ਤਰ੍ਹਾਂ ਕਰ। ਹੁਣ ਅੱਗੇ ਗੁਰੂ ਸਾਹਿਬ ਕਹਿੰਦੇ ਆ ਕੋਟ ਜਨਮ ਪਰਮੰਤ ਜੋਨੀ ਤੇ ਨਾਮ ਸਿਮਰਤ ਤਾਰੇ। ਤੇ ਇਸ ਤਰ੍ਹਾਂ ਦਾ ਜਿਹੜੇ ਗੁਰਮੁਖ ਪਿਆਰੇ ਸਤਸੰਗ ਦੇ ਵਿੱਚ ਬੈਠ ਕੇ, ਸੰਤਾਂ ਦੇ ਨਾਲ ਬੈਠ ਕੇ ਜਿਹੜੇ ਉਸ ਪਰਮ ਪਿਤਾ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਆ ਨਾ, ਤੇ ਉਹ ਪਰਮ ਪਿਤਾ ਪਰਮਾਤਮਾ ਨੇ ਐਸੇ ਮਨੁੱਖਾਂ ਨੂੰ ਜਿਹੜੇ ਕਰੋੜ ਜਨਮਾਂ ਦੀਆਂ ਜੂਨੀਆਂ ਦੇ ਵਿੱਚ ਭਰਮਦੇ ਹੋਏ ਇਸ ਸੰਸਾਰ ਦੇ ਉੱਤੇ ਆਪਣੇ ਕਸ਼ਟ ਭੋਗਦੇ ਆ, ਦੁੱਖ ਭੋਗਦੇ ਆ, 84 ਲੱਖ ਜੂਨੀਆਂ ਦਾ ਭੋਗ ਭੋਗਦੇ ਆ, ਤੇ ਗੁਰੂ ਸਾਹਿਬ ਕਹਿੰਦੇ ਆ ਵੀ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਸਿਮਰਨ ਕੀਤਿਆਂ ਉਸ ਪਰਮ ਪਿਤਾ ਪਰਮਾਤਮਾ ਨੇ ਉਹ ਵੀ ਤਾਰ ਦਿੱਤੇ। ਕੋਟ ਕਰੋੜਾਂ ਜਨਮਾਂ ਦੇ ਪਾਪੀ ਜਿਹੜੇ ਹੈ, ਪਲੀਤ ਬੰਦੇ, ਮਲੀਨ ਬੰਦੇ, ਪਤਿਤ, ਉਹ ਗੁਰੂ ਸਾਹਿਬ ਨੇ ਉਸ ਪਰਮ ਪਿਤਾ ਪਰਮਾਤਮਾ ਨੇ ਨਾਮ ਸਿਮਰਨ ਦੁਆਰਾ ਬਖਸ਼ਿਸ਼ ਦੇ ਕੇ ਉਹਨਾਂ ਨੂੰ ਤਾਰ ਦਿੱਤਾ। ਹੁਣ ਅੱਗੇ ਗੁਰੂ ਸਾਹਿਬ ਕਹਿੰਦੇ ਨਾਨਸ ਦਰਸ ਪਿਆਸ ਹਰ ਜੀਓ ਆਪ ਲਿਓ ਸਮਾਰੇ। ਤੇ ਹੁਣ ਗੁਰੂ ਸਾਹਿਬ ਇਹ ਬੇਨਤੀ ਕਰ ਰਹੇ ਆ ਭਾਈ, ਪੰਜਵੇਂ ਗੁਰੂ ਨਾਨਕ ਗੁਰੂ ਸਾਹਿਬ ਕਹਿੰਦੇ ਆ ਭਾਈ ਦਰਸ ਪਿਆਸ ਹਰ ਜੀਓ, ਹੇ ਪਰਮਾਤਮਾ ਇਹ ਹਰ ਜੀਓ, ਮੈਨੂੰ ਤੇਰੇ ਦਰਸ਼ਨਾਂ ਦੀ ਪਿਆਸ ਹੈ, ਕਿਰਪਾ ਕਰੋ ਹੇ ਪਰਮ ਪਿਤਾ ਪਰਮਾਤਮਾ, ਹੇ ਹਰ, ਆਪ ਲਿਓ ਸਮਾਰੇ, ਆਪਣੇ ਸੇਵਕ ਨੂੰ ਆਪ ਹੀ ਸਮਾਰ ਦਿਓ, ਭਾਵ ਉਹ ਨਾਮ ਸਿਮਰਨ ਕਰਨਾ ਸ਼ੁਰੂ ਕਰ ਦੇ, ਏਸੀ ਸ਼ਕਤੀ ਦਿਓ, ਏਸੀ ਸੁੱਧ ਦਿਓ ਕਿ ਉਹ ਤੇਰਾ ਨਾਮ ਸਮਾਰਦਾ ਰਹੇ, ਤੁਸੀਂ ਉਸ ਨੂੰ ਸਮਾਰਨਾ ਕਰ ਦਿਓ। ਤੋ ਸਾਧ ਸੰਗਤ ਜੀ, ਗੁਰੂ ਸਾਹਿਬ ਕਹਿੰਦੇ ਆ ਹਰ ਚਰਨ ਕਮਲ ਮਨ ਲੀਨਾ। ਤੇ ਫਿਰ ਗੁਰੂ ਦੀ ਬਖਸ਼ਿਸ਼ ਆਈ ਤੇ ਕੀ ਹੋਇਆ ਕਿ ਗੁਰਮੁਖ ਪਿਆਰਾ ਹਰ ਚਰਨ ਕਮਲ ਮਨ ਲੀਨਾ, ਉਸਦਾ ਮਨ ਜਿਹੜਾ ਹੈ ਪਰਮਾਤਮਾ ਦੇ ਚਰਨ ਕਮਲਾਂ ਦੇ ਨਾਲ ਲੀਨ ਹੋ ਗਿਆ, ਜੁੜ ਗਿਆ। ਤੇ ਗੁਰੂ ਸਾਹਿਬ ਕਹਿੰਦੇ ਆ ਫਿਰ ਪ੍ਰਭ ਜਲ ਜੀਨਾ, ਪ੍ਰਭ ਜਲ ਜਨ ਤੇਰੇ ਮੀਨਾ। ਗੁਰੂ ਸਾਹਿਬ ਕਹਿੰਦੇ ਆ ਵੀ ਉਹ ਇਸ ਤਰ੍ਹਾਂ ਦੇ ਨਾਲ ਜੁੜ ਗਿਆ ਵੀ ਜਿਵੇਂ ਪ੍ਰਭ ਪਰਮ ਪਿਤਾ ਪਰਮਾਤਮਾ ਜਲ ਹੈ ਔਰ ਜਨ ਜਿਹੜੇ ਉਸਦੇ ਪਿਆਰੇ ਜਿਹੜੇ ਆ ਉਹ ਮੀਨ ਬਣ ਜਾਂਦੇ ਆ, ਜਿਵੇਂ ਜਲ ਦੇ ਵਿੱਚ ਮੱਛੀ ਜਿਹੜੀ ਹੈ ਉਹ ਮੱਛੀ ਜਲ ਬਿਨਾਂ ਨਹੀਂ ਰਹਿੰਦੀ, ਇਸੇ ਤਰ੍ਹਾਂ ਗੁਰੂ ਦੇ ਪਿਆਰੇ ਜਿਹੜੇ ਆ ਫਿਰ ਪਰਮਾਤਮਾ ਬਿਨਾਂ ਇੱਕ ਪਲ ਵੀ ਨਹੀਂ ਰਹਿੰਦੇ, ਉਹ ਪਰਮਾਤਮਾ ਬਿਨਾਂ ਹਮੇਸ਼ਾ ਹੀ ਤੜਫਦੇ ਰਹਿੰਦੇ ਆ।
ਇਹ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਹੋਏ ਉਹ ਪਰਮ ਪਿਤਾ ਪਰਮਾਤਮਾ ਨਾਲ ਹੀ ਜੁੜੇ ਰਹਿੰਦੇ ਹੈ। ਗੁਰੂ ਸਾਹਿਬ ਕਹਿੰਦੇ ਆ ਜਲ ਮੀਨ ਪ੍ਰਭ ਜੀਓ ਇੱਕ ਤੂੰ ਹੈ ਤਿੰਨ ਆਣ ਨਾ ਜਾਣੀਏ। ਗੁਰੂ ਸਾਹਿਬ ਕਹਿੰਦੇ ਆ ਵੀ ਜਲ ਔਰ ਮੀਨ ਜਿਹੜੀ ਹੈ ਉਹ ਪਰਮਾਤਮਾ ਆਪ ਹੀ ਹੈ, ਆਪ ਹੀ ਜਲ ਹੈ, ਆਪ ਹੀ ਮੀਨ ਹੈ, ਤੇ ਇਹਨਾਂ ਦੋਨਾਂ ਦੇ ਵਿੱਚੋਂ ਭਿੰਨ ਕੋਈ ਵੀ ਨਹੀਂ ਆ, ਉਹ ਪਰਮ ਪਿਤਾ ਪਰਮਾਤਮਾ ਹੀ ਆ। ਬਸ ਫਰਕ ਇੰਨਾ ਹੀ ਆ ਕਿ ਜਦੋਂ ਜੀਵ ਜਿਹੜਾ ਹੈ ਉਹ ਪਰਮਾਤਮਾ ਦੀ ਸ਼ਰਨ ਹੋ ਜਾਂਦਾ ਉਦੋਂ ਉਹ ਪਰਮਾਤਮਾ ਦਾ ਸਰੂਪ ਪਰਮਾਤਮਾ ਨਾਲ ਮਿਲ ਜਾਂਦਾ ਹੈ। ਇਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਹੈ ਜਲ ਮੀਨ ਪ੍ਰਭ ਜੀਓ ਇੱਕ ਤੂੰ ਹੈ ਭਿੰਨ ਆਣ ਨਾ ਜਾਣੀ ਹੈ। ਇਹਨਾਂ ਦੇ ਵਿੱਚ ਕੋਈ ਵੀ ਦੂਜਾ ਨਹੀਂ ਹੈ, ਵੱਖਰਾ ਨਹੀਂ ਹੈ। ਪਰਮਾਤਮਾ ਜਲ ਜਿਹੜਾ ਹੈ ਔਰ ਮੀਨ ਜਿਹੜੀ ਹੈ ਉਹ ਵੀ ਪਰਮਾਤਮਾ ਹੈ, ਤੇ ਇਸ ਤਰ੍ਹਾਂ ਦੇ ਨਾਲ ਜਲ ਔਰ ਮੀਨ ਜਿਹੜੇ ਆ ਦੋਨੋਂ ਇੱਕੋ ਹੀ ਪਰਮਾਤਮਾ ਦਾ ਸਰੂਪ ਹੈ, ਭੇਦ ਕੋਈ ਨਹੀਂ ਹੈ ਇਹਨਾਂ ਦੇ ਵਿੱਚ। ਗੁਰੂ ਸਾਹਿਬ ਅੱਗੇ ਬਖਸ਼ਿਸ਼ ਕਰਦੇ ਹੈ ਕਿ ਪੂਜਾ ਲੇਵੋ ਨਾਮ ਦੇਵੋ ਤੋ ਪ੍ਰਸਾਦੀ ਮਾਨੀ ਹੈ। ਇਸ ਕਰਕੇ ਗੁਰੂ ਸਾਹਿਬ ਬਖਸ਼ਿਸ਼ ਕਰਦੇ ਆ, ਬੇਨਤੀ ਲਾਉਂਦੇ ਹੈ ਕਿ ਹੇ ਪਰਮ ਪਿਤਾ ਪਰਮਾਤਮਾ ਮੇਰੀ ਬਾਂਹ ਪਕੜ ਲਓ ਔਰ ਮੈਨੂੰ ਆਪਣਾ ਨਾਮ ਦਿਓ। ਤੋ ਪ੍ਰਸਾਦੀ ਮਾਨੀ ਹੈ, ਤੇ ਫਿਰ ਤੇਰੀ ਪ੍ਰਸਾਦ ਦਿੱਤੇ ਹੋਏ ਪ੍ਰਸਾਦ ਦੁਆਰਾ ਤੇਰਾ ਨਾਮ ਸਿਮਰਨ ਕਰਕੇ ਅਸੀਂ ਤੇਰੀ ਮਾਨਤਾ ਕਰੀਏ, ਤੈਨੂੰ ਮੰਨ ਲਈਏ, ਤੈਨੂੰ ਆਪਣੇ ਹਿਰਦੇ ਦੇ ਵਿੱਚ ਧਿਆ ਲਈਏ, ਤੈਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਈਏ, ਤੇਰੀ ਕਿਰਪਾ ਹੋਵੇ, ਤੇਰਾ ਪ੍ਰਸਾਦ ਮਿਲੇ, ਤੇ ਨਾਮ ਸਿਮਰਨ ਕਰਦੇ ਹੋਏ ਅਸੀਂ ਤੈਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਈਏ। ਤੋ ਸਾਧ ਸੰਗਤ ਜੀ ਅੱਗੇ ਗੁਰੂ ਸਾਹਿਬ ਕਹਿੰਦੇ ਆ ਭਜ ਸਾਧ ਸੰਗ ਏਕ ਰੰਗੇ ਕਿਰਪਾਲ ਗੋਬਿੰਦ ਦੀਨਾ। ਤੇ ਗੁਰੂ ਸਾਹਿਬ ਕਹਿੰਦੇ ਆ ਵੀ ਕਿਸ ਤਰ੍ਹਾਂ ਅਸੀਂ ਤੈਨੂੰ ਆਪਣੇ ਅੰਦਰ ਮਨਾ ਲਈਏ, ਅੰਦਰ ਵਸਾ ਲਈਏ। ਤੇ ਗੁਰੂ ਸਾਹਿਬ ਕਹਿੰਦੇ ਆ ਭਜ ਸਾਧ ਸੰਗੇ, ਅਸੀਂ ਤੈਨੂੰ ਸਾਧਾਂ ਦੇ ਸੰਗਤ ਦੇ ਵਿੱਚ ਬੈਠ ਕੇ, ਜਿਹਨਾਂ ਗੁਰਮੁਖ ਪਿਆਰਿਆਂ ਨੇ ਆਪਣੇ ਮਨ ਨੂੰ ਸਾਧ ਲਿਆ, ਜਿਹਨਾਂ ਨੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ, ਉਹਨਾਂ ਦੀ ਸੰਗਤ ਦੇ ਵਿੱਚ ਬੈਠ ਕੇ ਔਰ ਤੇਰੇ ਇੱਕ ਰੰਗ ਦੇ ਵਿੱਚ ਰੰਗੇ ਹੋਏ ਅਸੀਂ ਹੇ ਕਿਰਪਾਲ ਗੋਬਿੰਦ ਦੀਨਾ। ਇਹ ਕਿਰਪਾ ਨਿਧ ਪਰਮਾਤਮਾ, ਕਿਰਪਾ ਕਰਨ ਵਾਲੇ, ਕਿਰਪਾਲ ਮਤਲਬ ਕਿਰਪਾ ਕਰਨ ਵਾਲੇ ਪਰਮਾਤਮਾ, ਗੋਬਿੰਦ ਮਤਲਬ ਗੋਬਿੰਦ ਵੀ ਪਰਮਾਤਮਾ ਦਾ ਨਾਮ ਹੈ, ਦੀਨਾ ਵੀ ਜਿਹੜਾ ਪਰਮਾਤਮਾ ਦਾ ਨਾਮ ਹੈ। ਤੋ ਇਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਆ ਵੀ ਅਸੀਂ ਤੇਰੇ ਨਾਲ ਇੱਕ ਰੰਗ ਦੇ ਵਿੱਚ ਰੰਗ ਕੇ ਸਾਧ ਸੰਗਤ ਦੇ ਵਿੱਚ ਬੈਠ ਕੇ ਤੇਰਾ ਨਾਮ ਸਿਮਰਨ ਕਰਦੇ ਰਹੀਏ। ਹੁਣ ਅੱਗੇ ਗੁਰੂ ਸਾਹਿਬ ਕਹਿੰਦੇ ਆ ਅਨਾਥ ਨੀਚ ਸਰਣਾਏ ਨਾਨਕ ਕਰ ਮਇਆ ਆਪਣਾ ਕੀਨਾ। ਤੇ ਫਿਰ ਜਦੋਂ ਇਹ ਗੁਰਮੁਖ ਪਿਆਰਿਆਂ ਨੇ ਬੇਨਤੀ ਲਾਈ ਨਾ ਸਾਧ ਸੰਗਤ ਦੇ ਵਿੱਚ ਬੈਠ ਕੇ ਕਿ ਕਿਰਪਾ ਕਰੋ ਪਰਮ ਪਿਤਾ ਪਰਮਾਤਮਾ ਸਾਡਾ, ਸਾਨੂੰ ਆਪਣਾ ਨਾਮ ਦਿਓ, ਅਸੀਂ ਉਸ ਨੂੰ ਭਜੀਏ ਸਾਧ ਸੰਗਤ ਦੇ ਵਿੱਚ। ਤੇ ਫਿਰ ਗੁਰੂ ਸਾਹਿਬ ਨੇ ਕਿਰਪਾ ਕਰ ਦਿੱਤੀ, ਕਹਿ ਭੁਜਾ ਅਨਾਥ ਨੀਚ ਸਰਣਾਏ ਨਾਨਕ ਕਰ ਮਇਆ। ਮੈਂ ਅਨਾਥ ਨੀਚ ਤੇਰੀ ਸ਼ਰਨ ਦੇ ਵਿੱਚ ਹਾਂ ਹੇ ਪਰਮ ਪਿਤਾ ਪਰਮਾਤਮਾ, ਔਰ ਪਰਮ ਪਿਤਾ ਪਰਮਾਤਮਾ ਨੇ ਕੀ ਕਰਿਆ, ਕਰ ਕਿਰਪਾ ਕਰ ਮਇਆ ਆਪਣਾ ਕਰ ਲੀਨਾ। ਕਿਰਪਾ ਕਰਕੇ ਉਸ ਪਰਮ ਪਿਤਾ ਪਰਮਾਤਮਾ ਨੇ ਜਦੋਂ ਜੀਵ ਸ਼ਰਨਾਗਤ ਹੋ ਗਿਆ ਪਰਮਾਤਮਾ ਦੀ, ਉਦੋਂ ਪਰਮਾਤਮਾ ਦੀ ਕਿਰਪਾ ਹੋਈ, ਉਸ ਜੀਵ ਨੂੰ ਆਪਣਾ ਕਰ ਲਿਆ, ਪਰਮਾਤਮਾ ਨੇ ਜੀਵ ਨੂੰ ਅੰਗੀਕਾਰ ਕਰਕੇ ਬੁੱਕਲ ਦੇ ਵਿੱਚ ਲੈ ਕੇ ਆਪਣਾ ਸਾਰਾ ਕੁਛ ਬਖਸ਼ ਦਿੱਤਾ, ਆਪਣੇ ਸਾਰੇ ਭੇਦ ਬਖਸ਼ ਦਿੱਤੇ। ਜਿਸਨੂੰ ਤੂੰ ਜਨਾ ਹੈ ਸੋਈ ਜਨ ਜਾਣਾ, ਹਰ ਗੁਣ ਸਾਥੀ ਆਖ ਵਿਖਾਣੇ, ਭਾਵ ਪਰਮਾਤਮਾ ਨੇ ਉਸ ਜੀਵ ਨੂੰ ਆਪਣਾ ਆਪ ਦਿਖਾ ਦਿੱਤਾ, ਆਪਣਾ ਆਪ ਜਨਾ ਦਿੱਤਾ। ਤੇ ਉਹ ਜੀਵ ਜਿਹੜਾ ਫਿਰ ਪਰਮ ਪਿਤਾ ਪਰਮਾਤਮਾ ਦਾ ਪਿਆਰਾ ਹੋ ਕੇ ਉਸਦੀ ਸ਼ਰਨ ਦੇ ਵਿੱਚ ਹੋ ਕੇ ਉਸਦੀ ਗਲਵਕੜੀ ਦੇ ਵਿੱਚ ਰਹਿ ਕੇ ਹੀ ਉਸਦਾ ਨਾਮ ਸਿਮਰਨ ਕਰੀ ਜਾਂਦਾ ਹੈ, ਉਸਦੀ ਗੋਦ ਦੇ ਵਿੱਚ ਬੈਠ ਕੇ। ਉਹ ਗੋਦ ਤੋਂ ਬਾਹਰ ਨਹੀਂ ਜਾਂਦਾ, ਸੰਸਾਰ ਦੇ ਵਿੱਚ ਨਹੀਂ ਭਟਕਦਾ, ਮਾਇਆ ਦੇ ਚੱਕਰਾਂ 'ਚ ਨਹੀਂ ਭਟਕਦਾ, ਉਹ ਪਦਾਰਥਾਂ ਦਾ ਪਿਆਰ ਨਹੀਂ ਕਰਦਾ, ਉਹ ਕਿਸੇ ਹੋਰ ਚੀਜ਼ ਦਾ ਪਿਆਰ ਨਹੀਂ ਕਰਦਾ, ਸਿਰਫ ਇੱਕੋ ਇੱਕ ਉਸਨੂੰ ਪਰਮ ਪਿਤਾ ਪਰਮਾਤਮਾ ਦਾ ਪਿਆਰ ਰਹਿ ਜਾਂਦਾ, ਪਰਮਾਤਮਾ ਦੀ ਸ਼ਰਨ ਹੋ ਕੇ ਪਰਮਾਤਮਾ ਦਾ ਨਾਮ ਸਿਮਰਨ ਕਰਦਾ, ਪਰਮਾਤਮਾ ਨੂੰ ਆਪਣੇ ਧਿਆਨ ਦੇ ਵਿੱਚ ਰੱਖਦਾ ਔਰ ਪਰਮਾਤਮਾ ਦੇ ਓਟ ਆਸਰੇ ਰਹਿ ਕੇ ਉਸ ਦੀ ਰਜਾ ਦੇ ਵਿੱਚ ਰਹਿੰਦਾ, ਤੇ ਗੁਰੂ ਦੀ ਰਜਾ ਦੇ ਵਿੱਚ ਰਹਿਣ ਨਾਲ ਹੀ ਉਹ ਪਰਮ ਪਿਤਾ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦੇ। ਤੋ ਸਾਧ ਸੰਗਤ ਜੀ ਅੱਗੇ ਗੁਰੂ ਸਾਹਿਬ ਬਖਸ਼ਿਸ਼ ਕਰਦੇ ਹੈ ਆਪਸ ਕੋ ਆਪ ਮਿਲਾਇਆ। ਹੁਣ ਗੁਰੂ ਸਾਹਿਬ ਕਹਿੰਦੇ ਕਿ ਜਦੋਂ ਇੰਨੀ ਕਿਰਪਾ ਹੋ ਗਈ ਪਰਮਾਤਮਾ ਦੀ, ਤੇ ਪਰਮ ਪਿਤਾ ਪਰਮਾਤਮਾ ਨੇ ਆਪਣੇ ਪਿਆਰੇ ਨੂੰ, ਜੋ ਜਲ ਵੀ ਆਪ ਹੈ, ਮੀਨਾ ਵੀ ਆਪ ਹੈ, ਭਗਤ ਵੀ ਆਪ ਹੈ, ਪਰਮਾਤਮਾ ਵੀ ਆਪ ਹੈ, ਤੇ ਉਹ ਪਰਮ ਪਿਤਾ ਪਰਮਾਤਮਾ ਨੇ ਆਪਣੇ ਭਗਤ ਨੂੰ ਆਪਣੇ ਨਾਲ ਮਿਲਾ ਲਿਆ। ਗੁਰੂ ਸਾਹਿਬ ਕਹਿੰਦੇ ਨਾ ਜੋ ਜਲ ਮੈਂ ਜਲ ਆਏ ਕਿਸਾਨਾ,
ਤਿਉ ਜੋਤੀ ਸੰਗ ਜੋਤ ਸੁਮਾਣਾ। ਗੁਰਮੁਖ ਪਿਆਰੇ ਦੀ ਜੋਤ ਔਰ ਪਰਮ ਪਿਤਾ ਪਰਮਾਤਮਾ ਦੀ ਜੋਤ ਜਿਹੜੀ ਆ ਆਪਸ ਦੇ ਵਿੱਚ ਮਿਲ ਗਈਆਂ। ਗੁਰੂ ਸਾਹਿਬ ਕਹਿੰਦੇ ਆ ਆਪਸ ਕੋ ਆਪ ਮਿਲਾਇਆ, ਆਪਸ ਵਿੱਚ ਦੀ ਜੋਤ ਨੂੰ ਔਰ ਪਰਮਾਤਮਾ ਜੋਤ ਨੂੰ ਆਪਸ ਵਿੱਚ ਦੀ ਮਿਲਣਾ ਹੋ ਗਿਆ, ਦੋਨੋਂ ਆਪਸ ਵਿੱਚ ਦੀ ਮਿਲ ਗਏ। ਗੁਰੂ ਸਾਹਿਬ ਕਹਿੰਦੇ ਆਪ ਹੀ ਪਰਮ ਪਿਤਾ ਪਰਮਾਤਮਾ ਨੇ ਮਿਲਾ ਦਿੱਤਾ। ਹੁਣ ਅੱਗੇ ਗੁਰੂ ਸਾਹਿਬ ਕਹਿੰਦੇ ਆ ਪਰਮ ਭੰਜਣ ਹਰ ਰਾਇਆ, ਤੇ ਉਹ ਪਰਮ ਪਿਤਾ ਪਰਮਾਤਮਾ ਸੰਸਾਰ ਦੇ ਵਿੱਚ ਜੀਵਾਂ ਦਾ ਭਰਮ ਜਿਹੜਾ ਹੈ ਉਹ ਖਤਮ ਕਰ ਦਿੰਦਾ, ਦੁਬਧਾ ਜਿਹੜੀ ਆ ਉਹ ਖਤਮ ਕਰ ਦਿੰਦਾ। ਜਿੰਨਾ ਚਿਰ ਦੁਬਧਾ ਰਹੇਗੀ, ਜਿੰਨਾ ਚਿਰ ਭਰਮ ਰਹੇਗਾ, ਜਿੰਨਾ ਚਿਰ ਸਹਿਸਾ ਰਹੇਗਾ, ਸਹਿਸਾ ਕਹਿੰਦੇ ਆ ਸੰਸੇ ਨੂੰ, ਫਿਕਰ ਨੂੰ, ਚਿੰਤਾ ਨੂੰ, ਬਈ ਜਿੰਨਾ ਚਿਰ ਗੁਰੂ ਪਿਆਰੇ ਨੂੰ ਇਹ ਚੀਜ਼ ਨਹੀਂ ਪਤਾ ਲੱਗੇਗਾ ਕਿ ਪਰਮਾਤਮਾ ਔਰ ਮੈਂ ਇੱਕ ਹੀ ਚੀਜ਼ ਹੈ। ਇਹ ਜਦੋਂ ਭਰਮ ਮਿੱਟ ਜਾਂਦੇ ਆ ਉਦੋਂ ਪਰਮ ਪਿਤਾ ਪਰਮਾਤਮਾ ਦਾ ਪਿਆਰਾ ਪਰਮਾਤਮਾ ਦੀ ਸ਼ਰਨ ਹੋ ਕੇ ਪਰਮਾਤਮਾ ਨਾਲ ਮਿਲਣ ਕਰ ਲੈਂਦਾ, ਤੇ ਗੁਰੂ ਸਾਹਿਬ ਕਹਿੰਦੇ ਆ ਵੀ ਇਹ ਕਿਰਪਾ ਉਦੋਂ ਹੀ ਹੁੰਦੀ ਆ ਜਦੋਂ ਪਰਮ ਪਿਤਾ ਪਰਮਾਤਮਾ ਸਾਡਾ ਭਰਮ ਜਿਹੜਾ ਉਹ ਭੰਨ ਦਿੰਦਾ ਹੈ, ਸਾਡਾ ਭਰਮ ਤੋੜ ਦਿੰਦਾ ਹੈ ਔਰ ਸਾਨੂੰ ਜਿਹੜਾ ਆਪਣੇ ਨਾਲ ਮਿਲਾ ਲੈਂਦਾ। ਤੇ ਗੁਰੂ ਸਾਹਿਬ ਕਹਿੰਦੇ ਆ ਵੀ ਭਰਮ ਭੰਜਣ ਹਰ ਰਾਇਆ, ਉਹ ਹਰ ਪਰਮਾਤਮਾ ਰਾਏ ਜਿਹੜਾ ਹੈ ਉਹ ਭਰਮ ਦਾ ਭੰਜਣ ਵਾਲਾ ਹੈ, ਭਰਮਾਂ ਨੂੰ ਤੋੜਨ ਵਾਲਾ ਹੈ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਆ ਅਚਰਜ ਸੁਆਮੀ ਅੰਤਰਜਾਮੀ ਮਿਲੇ ਗੁਣ ਨਿਧ ਪਿਆਰਿਆ। ਉਹ ਪਰਮ ਪਿਤਾ ਪਰਮਾਤਮਾ ਜਿਹੜਾ ਅਚਰਜ ਹੈ, ਅਚਰਜ ਮਾਲਕ ਹੈ, ਪਤਾ ਨਹੀਂ ਲੱਗਦਾ ਵੀ ਸੰਸਾਰ ਦੇ ਵਿੱਚ ਕਿਹੜੀ ਚੀਜ਼ ਗੁਰਮੁਖ ਪਿਆਰੇ ਨੂੰ ਕਦੋਂ ਦੇ ਦੇਣੀ ਹੈ, ਜਿਹੜੀ ਚੀਜ਼ ਨਹੀਂ ਮਿਲਦੀ ਉਹ ਪਰਮ ਪਿਤਾ ਪਰਮਾਤਮਾ ਨੇ ਅਚਰਜ ਰੂਪ ਦੇ ਵਿੱਚ ਉਸਨੂੰ ਇੱਕ ਸਕਿੰਟ ਦੇ ਵਿੱਚ ਦੇ ਦੇਣੀ ਹੈ। ਔਰ ਹੈਰਾਨੀ ਹੁੰਦੀ ਹੈ ਕਿ ਇਹ ਬੰਦਾ ਜਿਹੜਾ ਆਹ ਬੰਦਾ ਗੁਰਮੁਖ ਹੋ ਗਿਆ, ਆਹ ਬੰਦਾ ਸਤਸੰਗ ਕਰਨ ਲੱਗ ਗਿਆ, ਆਹ ਬੰਦਾ ਜਿਹੜਾ ਹੈ ਗਿਆਨੀ ਹੋ ਗਿਆ, ਆਹ ਬੰਦਾ ਬ੍ਰਹਮ ਗਿਆਨੀ ਹੋ ਗਿਆ, ਲੋਕ ਹੈਰਾਨ ਹੁੰਦੇ ਆ। ਤੇ ਗੁਰੂ ਸਾਹਿਬ ਕਹਿੰਦੇ ਆ ਅਚਰਜ ਸੁਆਮੀ, ਉਹ ਅਚਰਜ ਐਸਾ ਸੁਆਮੀ ਹੈ ਕਿ ਉਹ ਐਸੀਆਂ ਵਸਤਾਂ ਜਦੋਂ ਦਿੰਦਾ ਨਾ ਤਾਂ ਅਚਰਜ ਹੁੰਦਾ ਉਸ ਪਰਮ ਪਿਤਾ ਪਰਮਾਤਮਾ ਤੇ ਵੀ ਪਰਮਾਤਮਾ ਐਸੇ ਵੀ ਕਰਮ ਕਰਦਾ। ਗੁਰੂ ਸਾਹਿਬ ਕਹਿੰਦੇ ਆ ਅੰਤਰਜਾਮੀ, ਉਹ ਅੰਤਰਜਾਮੀ ਵੀ ਹੈ, ਸਾਡੇ ਮਨ ਦੀਆਂ ਗੱਲਾਂ ਜਾਣਦਾ ਹੈ, ਅਸੀਂ ਕੀ ਸੋਚ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ, ਅਸੀਂ ਕੀ ਸਿਮਰਨ ਕਰ ਰਹੇ ਹਾਂ, ਅਸੀਂ ਮਾਇਆ ਦਾ ਸਿਮਰਨ ਕਰ ਰਹੇ ਹਾਂ ਜਾਂ ਅਸੀਂ ਪਰਮਾਤਮਾ ਦਾ ਸਿਮਰਨ ਕਰ ਰਹੇ ਹਾਂ। ਉਹ ਸਾਡੇ ਅੰਤਰ ਹਿਰਦੇ ਨੂੰ ਜਾਣਦਾ, ਭਾਵੇਂ ਅਸੀਂ ਬੋਲੀਏ ਚਾਹੇ ਨਾ ਬੋਲੀਏ, ਬਿਨ ਬੋਲਿਆ ਸਭ ਕੁਛ ਜਾਣਦਾ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਆ ਮਿਲੇ ਗੁਣ ਨਿਧ ਪਿਆਰਿਆ, ਉਹ ਆਪਣੇ ਪਿਆਰਿਆਂ ਨੂੰ ਗੁਣਾਂ ਦਾ ਖਜ਼ਾਨਾ ਹੋ ਕੇ ਮਿਲਦਾ ਹੈ, ਭਾਵ ਸਾਰੇ ਗੁਣ ਜਿਹੜੇ ਆ ਉਹ ਗੁਰਮੁਖ ਪਿਆਰੇ ਨੂੰ ਬਖਸ਼ ਦਿੰਦਾ। ਤੇ ਗੁਰਮੁਖ ਪਿਆਰਾ ਜਿਹੜਾ ਸੰਸਾਰ ਦੇ ਵਿੱਚ ਜਿਹੜਾ ਹੈ ਨਾ ਉਹਨਾਂ ਗੁਣਾਂ ਦਾ ਆਨੰਦ ਮਾਣਦਾ ਹੋਇਆ ਉਸ ਪਰਮ ਪਿਤਾ ਪਰਮਾਤਮਾ ਦੇ ਨਾਲ ਜੁੜਿਆ ਰਹਿੰਦਾ। ਤੇ ਗੁਰੂ ਸਾਹਿਬ ਇੱਥੇ ਇਸ ਕਰਕੇ ਸਾਨੂੰ ਬਖਸ਼ਿਸ਼ ਕਰਦੇ ਆ ਭਾਈ ਉਹ ਪਰਮ ਪਿਤਾ ਪਰਮਾਤਮਾ ਅਚਰਜ ਹੈ, ਸੁਆਮੀ ਹੈ, ਅੰਤਰਜਾਮੀ ਹੈ ਔਰ ਉਹ ਗੁਣਾਂ ਦਾ ਖਜ਼ਾਨਾ ਹੈ, ਉਹ ਆਪਣੇ ਪਿਆਰਿਆਂ ਨੂੰ ਗੁਣ ਦੇ ਦਿੰਦਾ ਹੈ। ਉਹ ਅੱਗੇ ਗੁਰੂ ਸਾਹਿਬ ਕਹਿੰਦੇ ਆ ਮਹਾਮੰਗਲ ਸੁਖ ਉਪਜੇ ਗੋਬਿੰਦ ਗੁਣ ਨਿਤ ਸਾਰਿਆ। ਤੇ ਫਿਰ ਐਸੀ ਜਦੋਂ ਕਿਰਪਾ ਹੁੰਦੀ ਹੈ ਨਾ ਇੱਕ ਗੁਰੂ ਦੇ ਪਿਆਰੇ ਦੇ ਮਨ ਦੇ ਵਿੱਚ, ਮਹਾਂਮੰਗਲ ਬੜੀ ਖੁਸ਼ੀਆਂ ਆਨੰਦ ਦੇ ਖੇੜੇ ਦੇ ਸਮਾਂ ਬਣ ਜਾਂਦਾ ਹੈ, ਉਸਦੇ ਮਨ ਦੇ ਵਿੱਚ ਖੁਸ਼ੀਆਂ ਆ ਜਾਂਦੀਆਂ, ਆਨੰਦ ਆ ਜਾਂਦਾ ਹੈ, ਖੇੜਾ ਆ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਆਨੰਦ ਪਿਆ ਮੇਰੀ ਮਾਂ ਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਛੇਤੀ ਮਨ ਵੱਜੀਆਂ ਵਧਾਈਆਂ, ਕੋਈ ਜ਼ੋਰ ਨਹੀਂ ਲਾਉਣਾ ਪੈਂਦਾ। ਗੁਰਮੁਖ ਪਿਆਰੇ ਦੇ ਹਿਰਦੇ ਦੇ ਵਿੱਚ ਪਰਮਾਤਮਾ ਬਹੁਤ ਜਲਦੀ ਆ ਜਾਂਦਾ ਔਰ ਕੋਈ ਉਸਨੂੰ ਐਸਾ ਕਰਮ ਨਹੀਂ ਕਰਨਾ ਪੈਂਦਾ ਕਿ ਜਿਹੜਾ ਅਟਪਟਾ ਹੋਵੇ। ਸਹਿਜ ਦੇ ਵਿੱਚ ਹੀ ਆਪਣਾ ਜੀਵਨ ਜਿਉਂਦਾ ਹੋਇਆ ਸਿਰਫ ਇੱਕ ਪਰਮ ਪਿਤਾ ਪਰਮਾਤਮਾ ਦੀ ਸ਼ਰਨ ਹੋ ਕੇ ਆਪਣੇ ਆਪ ਨੂੰ ਸਮਰਪਿਤ ਕਰਨਾ ਔਰ ਪਰਮਾਤਮਾ ਦਾ ਧਿਆਨ ਧਰਨਾ, ਪਰਮਾਤਮਾ ਦਾ ਨਾਮ ਸਿਮਰਨ ਕਰਨਾ, ਪਰਮਾਤਮਾ ਤੋਂ ਗੁਣਾਂ ਦੀ ਬਖਸ਼ਿਸ਼ ਮੰਗਣੀ ਹੈ, ਨਾਮ ਦਾ ਬਖਸ਼ਿਸ਼ ਮੰਗਣੀ ਹੈ। ਤੇ ਇਸ ਤਰ੍ਹਾਂ ਦੇ ਨਾਲ ਉਹ ਪਰਮ ਪਿਤਾ ਪਰਮਾਤਮਾ ਜਦੋਂ ਸਾਡੇ ਤੇ ਬਖਸ਼ਿਆ ਕਰ ਦਿੰਦਾ ਹੈ ਤੇ ਫਿਰ ਗੁਰਮੁਖ ਪਿਆਰਿਆਂ ਦੇ ਹਿਰਦੇ ਦੇ ਵਿੱਚ ਖੇੜਾ ਆ ਜਾਂਦਾ ਹੈ, ਖੁਸ਼ੀਆਂ ਆ ਜਾਂਦੀਆਂ ਹੈ, ਮੰਗਲ ਹੋ ਜਾਂਦਾ ਹੈ, ਸੁੱਖ ਆ ਜਾਂਦੇ ਹੈ। ਤੇ ਗੁਰੂ ਸਾਹਿਬ ਹੁਣ ਇੱਥੇ ਇਹੀ ਗੱਲ ਕਰ ਰਹੇ ਕਿ ਉਸ ਗੁਰਮੁਖ ਪਿਆਰੇ ਦੇ ਹਿਰਦੇ ਦੇ ਵਿੱਚ ਮਹਾਮੰਗਲ ਸੁਖ ਉਪਜੇ, ਉਸ ਗੁਰਮੁਖ ਪਿਆਰ ਦੇ ਹਿਰਦੇ ਦੇ ਵਿੱਚ ਖੁਸ਼ੀਆਂ ਖੇੜੇ ਸੁੱਖ ਪੈਦਾ ਹੋ ਗਏ। ਗੋਬਿੰਦ ਗੁਣ ਨਿਤ ਸਾਰਿਆ, ਜਦੋਂ ਉਸ ਗੁਰਮੁਖ ਪਿਆਰੇ ਨੇ ਪਰਮਾਤਮਾ ਦੇ ਗੁਣਾਂ ਦੀ ਨਿਤ ਸਾਰ ਕੀਤੀ, ਆਪਣੇ ਹਿਰਦੇ ਦੇ ਵਿੱਚ ਵਸਾ ਲਿਆ ਤੇ ਉਦੋਂ ਉਸਨੂੰ ਖੁਸ਼ੀਆਂ ਖੇੜੇ ਤੇ ਸੁੱਖ ਪ੍ਰਾਪਤ ਹੋ ਗਏ। ਹੁਣ ਅੱਗੇ ਗੁਰੂ ਸਾਹਿਬ ਕਹਿੰਦੇ ਆ ਮਿਲ ਸੰਗ ਸੋਹੇ ਦੇਖ ਮੋਹੇ ਪੁਰਬ ਲਿਖਿਆ ਪਾਇਆ। ਤੇ ਉਹ ਗੁਰਮੁਖ ਪਿਆਰਾ ਪਰਮਾਤਮਾ ਦੇ ਨਾਲ ਆ ਪਰਮਾਤਮਾ ਦੇ ਅੰਗ ਸੰਗ ਹੋ ਕੇ, ਅੰਗ ਸੰਗੇ ਅਭੰਗੇ ਵਿਭੂਤੇ, ਇਸ ਤਰ੍ਹਾਂ ਦੇ ਨਾਲ ਗੁਰੂ ਸਾਹਿਬ ਕਹਿੰਦੇ ਵੀ ਉਹ ਪਰਮ ਪਿਤਾ ਪਰਮਾਤਮਾ ਆਪਣੇ ਗੁਰਮੁਖ ਪਿਆਰੇ ਦੇ ਹਿਰਦੇ ਦੇ ਅੰਦਰ ਆ ਕੇ ਤੇ ਆਤਮਾ ਔਰ ਪਰਮਾਤਮਾ ਦੇ ਸੰਗ ਹੋ ਕੇ ਇਸ ਸੰਸਾਰ ਦੇ ਵਿੱਚ ਵਿਚਰਦਾ ਸਰ। ਤੇ ਪਰਮਾਤਮਾ ਗੁਰੂ ਸਾਹਿਬ ਕਹਿੰਦੇ ਆ ਵੀ ਅੰਗ ਸੰਗ ਸੋਹੇ, ਉਹ ਪਰਮਾਤਮਾ ਆਪਣੇ ਗੁਰਮੁਖ ਪਿਆਰੇ ਦੇ ਸੰਗ ਸੋਹਦਾ ਔਰ ਦੇਖ ਮੋਹੇ
ਉਹ ਪਰਮ ਪਿਤਾ ਪਰਮਾਤਮਾ ਆਪਣੇ ਗੁਰਮੁਖ ਪਿਆਰੇ ਦੇ ਸਤਸੰਗ ਨੂੰ, ਆਪਣੇ ਗੁਰਮੁਖ ਪਿਆਰੇ ਦੀ ਜੀਵਨ ਚਰਿਆ ਨੂੰ ਵੇਖ ਕੇ, ਪਰਮਾਤਮਾ ਦੀ ਸ਼ਰਨ ਨੂੰ ਵੇਖ ਕੇ, ਪਰਮਾਤਮਾ ਦੇ ਨਾਮ ਸਿਮਰਨ, ਪਰਮਾਤਮਾ ਦੇ ਪਿਆਰ ਨੂੰ ਦੇਖ ਕੇ ਉਹ ਬੜਾ ਖੁਸ਼ ਹੁੰਦਾ। ਦੇਖ ਮੋਹ ਹੈ ਪੂਰਬ ਲਿਖਿਆ ਪਾਇਆ, ਤੇ ਇਹ ਸਾਰਾ ਕੁਛ ਗੁਰੂ ਸਾਹਿਬ ਕਹਿੰਦੇ ਆ ਵੀ ਪੂਰਬ ਦੇ ਵਿੱਚ ਪਰਮਾਤਮਾ ਵੱਲੋਂ ਲਿਖਿਆ ਹੋਇਆ ਸੀ ਉਸ ਗੁਰਮੁਖ ਪਿਆਰੇ ਦੇ, ਕਿ ਇਸ ਗੁਰਮੁਖ ਪਿਆਰੇ ਨੂੰ ਇਸ ਤਰ੍ਹਾਂ ਦੇ ਨਾਲ ਭਗਤੀ ਕਰੇਗਾ, ਇਸ ਤਰ੍ਹਾਂ ਦੇ ਨਾਲ ਪਰਮਾਤਮਾ ਦੀ ਸ਼ਰਨ ਹੋਏਗਾ, ਔਰ ਇਸ ਤਰ੍ਹਾਂ ਦੇ ਨਾਲ ਉਹ ਪਰਮਾਤਮਾ ਦਾ ਮਿਲਨ ਕਰੇਗਾ। ਇਹ ਸਾਰਾ ਪੂਰਬ ਦੇ ਵਿੱਚ ਪਰਮਾਤਮਾ ਨੇ ਮਸਤਕ ਦੇ ਉੱਤੇ ਗੁਰਮੁਖ ਪਿਆਰੇ ਦੇ ਲਿਖ ਰੱਖਿਆ। ਗੁਰੂ ਸਾਹਿਬ ਕਹਿੰਦੇ ਆ ਬਿਨਵੰਤ ਨਾਨਕ ਸਰਨ ਤਿਨ ਕੀ ਜਿੰਨੀ ਹਰ ਹਰ ਤਿਆਇਆ। ਤੇ ਹੁਣ ਪੰਚਮ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਜੀ ਇਹ ਕਹਿੰਦੇ ਆ ਕਿ ਅਸੀਂ ਬਿਨੇਵੰਤ ਹੋ ਕੇ ਭਾਵ ਬੇਨਤੀ ਕਰਦੇ ਹੋਏ ਉਹਨਾਂ ਗੁਰਮੁਖ ਪਿਆਰਿਆਂ ਦੇ ਅਸੀਂ ਸ਼ਰਨ ਹੁੰਦੇ ਹਾਂ ਜਿਨ੍ਹਾਂ ਨੇ ਪਰਮਾਤਮਾ ਨੂੰ ਆਪਣੇ ਮਨ ਦੇ ਵਿੱਚ ਹਰ ਹਰ ਕਰਕੇ, ਵਾਹਿਗੁਰੂ ਵਾਹਿਗੁਰੂ ਕਰਕੇ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਕੇ ਧਿਆ ਲਿਆ, ਆਪਣੇ ਮਨ ਦੇ ਵਿੱਚ ਵਸਾ ਲਿਆ, ਔਰ ਉਹਨਾਂ ਗੁਰਮੁਖ ਪਿਆਰਿਆਂ ਨੇ ਪਰਮਾਤਮਾ ਦੀ ਪ੍ਰਾਪਤੀ ਕਰ ਲਈ ਆ, ਅਸੀਂ ਉਹਨਾਂ ਦੀ ਸ਼ਰਨ ਹਾਂ, ਅਸੀਂ ਉਹਨਾਂ ਦੀ ਸ਼ਰਨ ਹੋ ਕੇ ਬਿਨੇਵੰਤ ਹੁੰਦੇ ਹਾਂ, ਬੇਨਤੀ ਕਰਦੇ ਹਾਂ। ਇਸ ਕਰਕੇ ਗੁਰੂ ਸਾਹਿਬ ਜਿਹੜੇ ਆ ਨਾ ਗੁਰਮੁਖ ਪਿਆਰੇ ਨੂੰ ਬਹੁਤ ਮਾਣ ਬਖਸ਼ਦੇ ਆ। ਭਾਈ ਗੁਰਮੁਖ ਪਿਆਰਾ ਜਿਹੜਾ ਹੈ ਕੋਈ ਆਪ ਆਪਣੇ ਜ਼ੋਰ ਨਾਲ ਨਹੀਂ ਬਣਦਾ। ਗੁਰਮੁਖ ਪਿਆਰਾ ਕੋਈ ਵੀ ਬੰਦਾ ਇਹ ਕਵੇ ਕਿ ਮੈਂ ਪਰਮਪਿਤਾ ਪਰਮਾਤਮਾ ਨੂੰ ਆਪਣੇ ਜ਼ੋਰ ਨਾਲ ਪ੍ਰਾਪਤ ਕਰ ਲਵਾਂ, ਤੇ ਗੁਰੂ ਸਾਹਿਬ ਕਹਿੰਦੇ ਆ ਨਹੀਂ, ਉਹ ਪਰਮਪਿਤਾ ਪਰਮਾਤਮਾ ਪਰਮਾਤਮਾ ਦੀ ਕਿਰਪਾ ਦੁਆਰਾ ਹੀ ਗੁਰਮੁਖ ਹੋ ਸਕਦਾ ਹੈ, ਪਰਮਾਤਮਾ ਦੀ ਕਿਰਪਾ ਦੁਆਰਾ ਹੀ ਖਾਲਸਾ ਹੋ ਸਕਦਾ ਹੈ, ਪਰਮਾਤਮਾ ਦੀ ਕਿਰਪਾ ਦੁਆਰਾ ਹੀ ਭਗਤ ਹੋ ਸਕਦਾ ਹੈ, ਪਰਮਾਤਮਾ ਦੀ ਕਿਰਪਾ ਦੁਆਰਾ ਹੀ ਸੰਤ ਹੋ ਸਕਦਾ ਹੈ। ਸੰਤ ਕੋਈ ਮਨੁੱਖ ਆਪਣੇ ਆਪ 'ਚ ਨਹੀਂ ਬਣਦਾ, ਸੰਤ ਸੂਰਤ ਤੋਂ ਨਹੀਂ ਹੈ, ਸੰਤ ਮੂਰਤ ਤੋਂ ਨਹੀਂ ਹੈ, ਸੰਤ ਤਾਂ ਇੱਕ ਵਿਚਾਰਧਾਰਾ ਹੈ, ਸੰਤ ਇੱਕ ਸੱਚ ਦਾ ਵਿਚਾਰ ਹੈ, ਸੰਤ ਪਰਮਾਤਮਾ ਦੁਆਰਾ ਬਣਾਇਆ ਜਾਂਦਾ। ਸੰਤ ਆਪਣੇ ਆਪ ਕਦੇ ਕੋਈ ਨਹੀਂ ਬਣਦਾ, ਗੁਰਮੁਖ ਆਪਣੇ ਆਪ ਕੋਈ ਨਹੀਂ ਬਣਦਾ, ਖਾਲਸਾ ਆਪਣੇ ਆਪ ਕੋਈ ਨਹੀਂ ਬਣਦਾ, ਗੁਰੂ ਦੀ ਕਿਰਪਾ ਦੁਆਰਾ ਬਣਦਾ ਹੈ, ਪਰਮਾਤਮਾ ਹੀ ਖਾਲਸੇ ਨੂੰ ਬਣਾਉਂਦਾ, ਪਰਮਾਤਮਾ ਹੀ ਸੰਤ ਨੂੰ ਬਣਾਉਂਦਾ, ਪਰਮਾਤਮਾ ਹੀ ਗੁਰਮੁਖ ਨੂੰ ਬਣਾਉਂਦਾ, ਪਰਮਾਤਮਾ ਹੀ ਭਗਤ ਨੂੰ ਬਣਾਉਂਦਾ। ਸੋ ਇਸ ਤਰ੍ਹਾਂ ਕਰਕੇ ਜਿਹੜੇ ਗੁਰਮੁਖ ਪਿਆਰੇ ਸ਼ਰਨ ਹੋ ਜਾਂਦੇ ਆ ਪਰਮਾਤਮਾ ਦੀ, ਉਹਨਾਂ 'ਤੇ ਪਰਮਾਤਮਾ ਦੀਆਂ ਬਖਸ਼ਾਂ ਹੋ ਸ਼ੁਰੂ ਹੋ ਜਾਂਦੀਆਂ, ਔਰ ਬਖਸ਼ਾਂ ਦੇ ਕੇ ਪਰਮਪਿਤਾ ਪਰਮਾਤਮਾ ਉਹਨਾਂ ਗੁਰਮੁਖ ਪਿਆਰਿਆਂ ਦਾ ਨਾਮ ਜਿਹੜਾ ਹੈ, ਉਹਨਾਂ ਦਾ ਜਸ ਜਿਹੜਾ ਹੈ ਸੰਸਾਰ ਦੇ ਵਿੱਚ ਕਰਵਾ ਦਿੰਦਾ। ਤੋ ਸਾਧ ਸੰਗਤ ਜੀ, ਇੰਨੀਆਂ ਵਿਚਾਰਾਂ ਕਰਦੇ ਹੋਏ ਅਸੀਂ ਸ਼ਮਾ ਦੇ ਜਾਚਕਾਂ, ਵਾਹਿਗੁਰੂ ਨੇ ਸਾਨੂੰ ਬੜੀਆਂ ਬਖਸ਼ਾਂ ਦਿੱਤੀਆਂ, ਸਾਨੂੰ ਬੜਾ ਪਿਆਰ ਕਰਦਾ ਉਹ ਪਰਮਪਿਤਾ ਪਰਮਾਤਮਾ, ਜੇਕਰ ਅਸੀਂ ਉਸਦੀ ਸ਼ਰਨ ਹੋ ਜਾਈਏ। ਬਸ ਲੋੜ ਇੰਨੀ ਹੈ ਕਿ ਅਸੀਂ ਉਸ ਪਰਮਪਿਤਾ ਪਰਮਾਤਮਾ ਦੀ ਸ਼ਰਨ ਹੋ ਕੇ ਅਸੀਂ ਉਸ ਪਰਮਪਿਤਾ ਪਰਮਾਤਮਾ ਦਾ ਸਿਮਰਨਾ ਕਰਦੇ ਰਹੀਏ, ਨਾਮ ਸਿਮਰਨ ਕਰਦੇ ਰਹੀਏ, ਤੇ ਪਰਮਾਤਮਾ ਆਪਣੇ ਆਪ ਬਖਸ਼ਾਂ ਕਰਕੇ ਆਪਣੇ ਗੁਰਮੁਖ ਪਿਆਰੇ ਨੂੰ ਆਪਣੇ ਨਾਲ ਮੇਲ ਲੈਣ। ਸੋ ਸਾਧ ਸੰਗਤ ਜੀ, ਇੰਨੀਆਂ ਵਿਚਾਰਾਂ ਕਰਦੇ ਹੋਏ ਸ਼ਮਾ ਦੇ ਜਾਚਕਾਂ ਵਿਚਾਰ ਕਰਦੇ ਹਾਂ, ਅਨੇਕਾਂ ਕਮੀਆਂ ਰਹਿ ਸਕਦੀਆਂ, ਕੋਈ ਵਿਚਾਰ ਥੋੜ੍ਹਾ ਨੀਵਾਂ ਵੀ ਰਹਿ ਸਕਦਾ ਹੈ, ਗਾਂਹ ਤਿੱਕਰ ਜਾਣ ਵਾਲਾ ਵਿਚਾਰ ਹੁੰਦਾ ਪਰ ਥੋੜ੍ਹਾ ਪਿੱਛੇ ਹੀ ਰਹਿ ਜਾਂਦਾ ਹੈ। ਸੋ ਇਸ ਕਰਕੇ ਅਸੀਂ ਸਮੇਂ ਦੇ ਮੁਤਾਬਕ ਜਿੰਨੀ ਕੁ ਗੱਲ ਹੁੰਦੀ ਹੈ, ਜਿੰਨੀ ਕੁ ਗੁਰੂ ਸਾਹਿਬ ਸਾਨੂੰ ਬਖਸ਼ਦੇ ਹੈ, ਜੋ ਪਰਮਾਤਮਾ ਸੂਝ ਬਖਸ਼ਦਾ ਉਹਨਾਂ ਕੁ ਅਸੀਂ ਬੋਲ ਦਿੰਦੇ ਹਾਂ। ਸੋ ਸਾਧ ਸੰਗਤ ਜੀ, ਅਸੀਂ ਸ਼ਮਾ ਦੇ ਜਾਚਕ ਹਾਂ, ਜੇ ਕੋਈ ਗਲਤੀ ਹੋਵੇ ਸਾਧ ਸੰਗਤ ਬਖਸ਼ਣ ਯੋਗ ਹੈ, ਵਾਹਿਗੁਰੂ ਅਕਾਲ ਪੁਰਖ ਅੰਤਰਜਾਮੀ ਬਖਸ਼ਣ ਯੋਗ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣ ਯੋਗ ਹੈ, ਸਾਧ ਸੰਗਤ ਜੀ ਬਖਸ਼ ਲੈਣਾ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।